मैं तो कहा कि जिन्हें भी गुलासी अगर बड़े काम कर रहे हैं, चाहे प्रिंसिपाल बच्चन जी है, चाहे सोनी गुलासिया जी है, चाहे डॉक्टर सतीश सुमन जी है, या भैन जी परम जसर जी है, जितने भी सत्कार साथी है तकरीबन सारे ही सारे सत्कार मुझे अनमोल हो रहे हैं। और मेरे वीर हरि कैंट जी गुरदासी जी को पहुंचे उन्होंने भी धन्यवाद करते हैं। साडे पंडाल विच बैठे दर्जा बदर्जा अहुदेदार मुख मेहमान जां उन्हां दे नाल आए साथी, उन्हां दा मैं अपने वालों गुरु रविदास टैगर फोर्स पंजाब प्रधान खड़ी वाला लाला दाता वालों आया दा जी आया कहना, ते पिंड वासियां वालों जसपाल सिंह बदल विकास रमदासिया जी जो होर भी पिंड दे जो जिन्हें भी साडे इत्थे पंडाल विच बैठे आ जां मैनूं सुन रहे आ उन्हां वालों सारिआं वालों आई हुई टीम दा धन्नवाद करदे आ जी आया कहिंदे आ। सब तों वध साडे विच बैठे परम जसर जी उन्हां नूं अज दे दिन दी बहुत बहुत मुबारक भी दिंदे आ, जिहड़ा पिंड मलिया पटोरी विच एक ट्यूशन सेंटर खोल के एक बच्चियां नूं सिक्ख्या देण वास्ते इन्हां दा बहुत वड्डा उपराला। मैं इन्हां दा बहुत बहुत धन्नवाद भी करदा, इन्हां नूं जीआं वी कहिंदा, ते उसदे नाल नाल पिंड वालिआं नूं वधाई भी दिंदा कि जसपाल बदल जी ते उन्हां दे साथियां ने इह बहुत वड्डा उपराला कीता। मैं चाहुंदा कि इस तरह दे ट्यूशन सेंटर पिंड पिंड खुलने चाहिए आ, जो साडे समाज वास्ते बहुत जरूरी हन। तुसीं देखिआ होणा प्राइमरी स्कूलां विच पढ़न वाले सब तों वध साडे समाज दे ही लोक हुंदे आ, और साडे समाज दे लोक क्यों हुंदे आ, क्योंकि साडे विच बहुत ज्यादा मजदूर दिहाड़ीदार जां गरीबी तबके विच लोक हुंदे आ। इह सानूं सारिआं नूं पता ही है, क्योंकि साडा बहुजन समाज ज्यादा गिणती विच होण करके इह वड्डे जिहड़े बिजनेस नहीं भी कर सकदे, विच बहुत वड्डे बिजनेस ते हैगे भी आ, जिहड़े वड्डे बिजनेस ते हैगे आ जां नौकरियां करदे आ जां बिजनेस करदे आ जां बाहर मुल्क बैठे आ, मैं उन्हां नूं नाल नाल इह वी बेनती करनी चाहुंदा कि कम से कम अपने पिंड वास्ते जरूर देखिया जावे। कोई गरीब आ उहदा कोई घर दी छत कोई दो बाले टुटे जां उह पा के दित्ते जाण, जां किसे बच्ची दा आनंद कार्ज करना उहदे विच मदद कीती जावे। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਟਿਊਸ਼ਨ ਸੈਂਟਰ ਖੋਲਿਆ ਮਾਤਾ ਕਾਸ਼ਾ ਜੀ ਹੋਣਾਂ ਦੇ ਨਾਮ ਤੇ, ਤੇ ਧੰਨ ਸਤਿ ਸ੍ਰੀ ਅਰਦਾਸ ਮਹਾਰਾਜ ਜੀ ਹੋਣਾਂ ਦੀ ਅਪਾਰ ਕਿਰਪਾ ਕਰਕੇ ਹੈ, ਇਹ ਸਾਰੀਆਂ ਕਿਰਪਾ ਉਹਨਾਂ ਦੀਆਂ ਹੀ ਹਨ। ਅਸੀਂ ਤਾਂ ਬਸ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਬਹੁਤ ਹੀ ਭਾਗਾਂ ਵਾਲਾ ਸਮਾਂ ਹੈ ਸਾਡੇ ਵਾਸਤੇ, ਅਸੀਂ ਇੱਥੇ ਇਕੱਠੇ ਹੋਏ ਹਾਂ। जिन्होंने बूटा लाया मधम खीरा का, यह जो देन है मधम खीरा ग्रुप के उन्होंने ही देन है, उन्होंने ही ग्रुप शुरू किया जो कि कदम के विच रहिंदे हन। ਬਾਕੀ ਹੋਰ ਸਾਡੇ ਪ੍ਰਧਾਨ ਸਾਹਿਬ ਜਸਪਾਲ ਬਦਨ ਜੀ, ਸਾਡੇ ਵਾਈਸ ਪ੍ਰੈਜ਼ੀਡੈਂਟ ਅਜੇ ਵੈਸਪਾ ਜੀ, ਸਾਡੇ ਮੀਰ ਬਿੱਟਾ ਚੰਬਾ ਰਕੇਸ਼ ਮਨਜਿੰਦਰ ਸੈਨ ਭਾਜੀ, ਅਵਤਾਰ ਭਾਜੀ ਜਸਵੀਰ ਅਤੇ ਹੋਰ ਵੀ ਸਾਰੇ ਗਰੁੱਪ ਦੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ
ਜੇਕਰ ਮੈਂ ਉਹਨਾਂ ਦਾ ਨਾਮ ਲੈਣ ਲੱਗੀ ਤਾਂ ਮੈਨੂੰ ਲੱਗਦਾ ਕਿ ਸਾਰੀ ਸਪੀਚ ਜਿਹੜੀ ਉਹਨਾਂ ਦੇ ਨਾਮ ਦੇ ਨਾਲ ਹੀ ਖਤਮ ਹੋ ਜਾਏਗੀ, ਮੇਰੇ ਕੋਲ ਸਪੀਚ ਦੇ ਟਾਈਮ ਨਹੀਂ ਬਚੇਗਾ। ਸਤਿਗੁਰ ਅਰਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਨਾਲ ਇਹ ਸਾਡਾ ਪਹਿਲਾ ਟਿਊਸ਼ਨ ਸੈਂਟਰ ਹੈ। ਟੋਟਲ 4 ਟਿਊਸ਼ਨ ਸੈਂਟਰ ਖੋਲੇ ਜਾ ਰਹੇ ਹਨ। ਪਹਿਲਾ ਧੰਨਵਾਦ ਸਾਡੇ ਵੀਰ ਜਸਵਾਲ ਬੰਧਨ ਜੀ ਦਾ, ਜਿਨ੍ਹਾਂ ਨੇ ਇਹ ਸ਼ਲਾਘਾ ਯੋਗ ਕਦਮ ਚੱਕਿਆ ਅੱਗੇ ਆਏ ਅਤੇ ਆਪਣੀ ਜ਼ਿੰਮੇਵਾਰੀ ਲਈ ਇੱਥੇ ਟਿਊਸ਼ਨ ਸੈਂਟਰ ਖੋਲਣ ਦੀ। ਦੂਸਰੇ ਦੋ ਟਿਊਸ਼ਨ ਸੈਂਟਰ ਜਿਹੜੇ ਹਨ ਉਹ ਹਰਿਆਣਾ ਦੇ ਵਿੱਚ ਖੋਲੇ ਜਾ ਰਹੇ ਹਨ ਅਤੇ ਇੱਕ ਟਿਊਸ਼ਨ ਸੈਂਟਰ ਯੂਪੀ ਦੇ ਵਿੱਚ ਖੋਲੇ ਜਾ ਰਿਹਾ ਹੈ। ਉਹਨਾਂ ਟਿਊਸ਼ਨ ਸੈਂਟਰਾਂ ਦੀ ਜ਼ਿੰਮੇਵਾਰੀ ਸੰਤ ਸਤਨਾਮ ਦਾਸ ਜੀ ਹੁਣੀ ਲੈ ਰਹੇ ਹਨ ਜੋ ਹਰਿਆਣਾ ਦੇ ਵਿੱਚ ਅਤੇ ਯੂਪੀ ਦੇ ਵਿੱਚ ਖੋਲੇ ਜਾ ਰਹੇ ਹਨ। ਸੋ ਇਹ ਸ਼ੁਰੂਆਤ 4 ਟਿਊਸ਼ਨ ਸੈਂਟਰਾਂ ਦੇ ਨਾਲ ਕੀਤੀ ਜਾ ਰਹੀ ਹੈ। ਮਾਧਵ ਕਿਰਿਆ ਗਰੁੱਪ ਹਜੇ ਬਹੁਤ ਹੀ ਛੋਟਾ ਗਰੁੱਪ, ਜਿੱਦਾਂ ਕਹਿ ਲਓ ਕਿ ਸ਼ੁਰੂਆਤ ਹੈ ਇਸ ਸੰਸਥਾ ਦੀ। ਧੰਨ ਧੰਨ ਸਤਿਗੁਰ ਅਰਦਾਸ ਮਹਾਰਾਜ ਜੀ ਕਿਰਪਾ ਕਰਨ, ਅੱਗੇ ਹੋਰ ਵੀ ਟਿਊਸ਼ਨ ਸੈਂਟਰ ਜ਼ਰੂਰ ਖੋਲਾਂਗੇ, ਬਸ ਉਹਨਾਂ ਦੀ ਕਿਰਪਾ ਚਾਹੀਦੀ ਹੈ। ਇਸ ਟਿਊਸ਼ਨ ਸੈਂਟਰਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ ਜਾਵੇਗਾ, 2 ਘੰਟੇ ਦੀ ਪੜ੍ਹਾਈ ਹੋਵੇਗੀ ਜਿਹਦੇ ਵਿੱਚ 1.5 ਘੰਟਾ ਉਹਨਾਂ ਨੂੰ ਸਬਜੈਕਟਸ ਬਾਰੇ ਦੱਸਿਆ ਜਾਵੇਗਾ ਅਤੇ 1.5 ਘੰਟਾ ਸਤਿਗੁਰ ਮਹਾਰਾਜ ਜੀ ਹੋਣਾ ਦੀ ਜੀਵਨੀ ਬਾਰੇ ਦੱਸਿਆ ਜਾਵੇਗਾ। ਕਿਉਂਕਿ ਸਾਡਾ ਸਮਾਜ ਇਸ ਚੀਜ਼ ਤੋਂ ਬਹੁਤ ਦੂਰ ਹੈ, ਸਾਨੂੰ ਸਤਿਗੁਰ ਅਰਦਾਸ ਮਹਾਰਾਜ ਜੀ ਹੋਣਾ ਦੀ ਜੀਵਨੀ ਬਾਰੇ ਕੁਛ ਜ਼ਿਆਦਾ ਨਹੀਂ ਪਤਾ। ਸਾਡੇ ਕੀ ਅਧਿਕਾਰ ਹਨ, ਅਸੀਂ ਕੀ ਕਰ ਸਕਦੇ ਹਾਂ, ਸਾਨੂੰ ਸਤਿਗੁਰ ਅਰਦਾਸ ਮਹਾਰਾਜ ਜੀ ਹੋਣਾ ਨੇ ਕਿਹੜੇ ਅਧਿਕਾਰ ਲੈ ਕੇ ਦਿੱਤੇ ਹਨ, ਸਾਨੂੰ ਉਹਨਾਂ ਤੋਂ ਦੂਰ ਰੱਖਿਆ ਜਾ ਰਿਹਾ ਹੈ। ਅਸੀਂ ਅੱਜ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ, ਆਪਣੀ ਜ਼ਿੰਦਗੀ ਦੇ ਨਾਲ ਆਪਣਾ ਜੀਵਨ ਜੀ ਰਹੇ ਹਾਂ। ਜੋ ਇਸ ਤਰੱਕੀਆਂ ਤੇ ਬੁਲੰਦੀਆਂ ਤੇ ਅਸੀਂ ਪਹੁੰਚੇ ਹਾਂ ਤਾਂ ਇਹ ਤਾਂ ਸਤਿਗੁਰ ਅਰਦਾਸ ਮਹਾਰਾਜ ਜੀ ਹੋਣਾ ਦੀ ਅਪਾਰ ਕਿਰਪਾ ਕਰਕੇ ਹੀ ਹਾਂ। ਸਾਨੂੰ ਆਪਣੇ ਰਹਿਬਰਾਂ ਦੇ ਕੀਤੇ ਹੋਏ ਸੰਘਰਸ਼ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਕਿ ਉਹਨਾਂ ਨੇ ਸਾਡੇ ਲਈ ਕੀ ਕੀਤਾ ਅਤੇ ਅਸੀਂ ਉਹਨਾਂ ਦੀ ਵਿਚਾਰਧਾਰਾ ਤੇ ਚੱਲ ਕੇ ਆਪਣੇ ਬੱਚਿਆਂ ਨੂੰ ਉਹਨਾਂ ਦੇ ਜੀਵਨੀ ਤੇ ਸਿੱਖਿਆ ਦੇਈਏ ਅਤੇ ਆਪਣੇ ਬੱਚਿਆਂ ਨੂੰ ਅੱਗੇ ਤਰੱਕੀਆਂ ਦੇ ਰਾਸਤੇ ਤੇ ਲੈ ਕੇ ਜਾਈਏ। ਸਤਿਗੁਰ ਸਰਵਨ ਦਾਸ ਪੱਲਾ ਵਾਲੇ ਜੀ ਹਮੇਸ਼ਾ ਇਹ ਸੋਚਿਆ ਕਰਦੇ ਸਨ, ਮੈਂ ਉਹਨਾਂ ਦੇ ਦੀਆਂ ਬੁੱਕਾਂ ਦੇ ਵਿੱਚੋਂ ਪੜ੍ਹਿਆ, ਕਹਿੰਦੇ ਹੁੰਦੇ ਸੀ ਕਿ ਸਾਡੇ ਸਮਾਜ ਦੀਆਂ ਬੇਟੀਆਂ ਕਦੋਂ ਕੁਰਸੀ ਤੇ ਬੈਠਣਗੀਆਂ, ਇਹਨਾਂ ਦੇ ਸਿਰਾਂ ਤੋਂ ਪੱਟਾ ਕਦੋਂ ਲਿਖਣਗੀਆਂ। ਅੱਜ ਮੌਕਾ ਆ ਗਿਆ ਕਿ ਅਸੀਂ ਆਪਣੀਆਂ ਬੇਟੀਆਂ ਨੂੰ ਬੇਟਿਆਂ ਨੂੰ ਪੜ੍ਹਾਈਏ ਤਾਂ ਤਰੱਕੀਆਂ ਵੱਲ ਲੈ ਕੇ ਜਾਈਏ, ਇਹਨਾਂ ਨੂੰ ਵੀ ਕੁਰਸੀਆਂ ਤੇ ਬਿਠਾਲੀਏ ਤਾਂ ਇਹ ਵੀ ਆਫਿਸਰਸ ਬਣ। ਇਹ ਨਹੀਂ ਕਿ ਸਿਰਫ ਅਸੀਂ ਜਿੱਦਾਂ ਸਾਡੇ ਗੁਰੂ ਕਹਿੰਦੇ ਸੀ ਕਿ ਆਪਣੀਆਂ ਬੇਟੀਆਂ ਨੂੰ ਸਿਰਫ ਘਰਾਂ ਦੇ ਦੁਆਰ ਅੰਦਰ ਦੁਆਰ ਤੱਕ ਰੱਖੀਏ ਤਾਂ ਇਹਨਾਂ ਦੇ ਸਿਰਾਂ ਦੇ ਪੰਡਾ ਹੀ ਰਹਿਣ, ਨਹੀਂ ਸਾਡਾ ਵੀ ਹੱਥ ਜੋੜਨਾ ਮਾਤਾ ਪਿਤਾ ਹੋਣ ਦੇ ਨਾਤੇ ਕਿ ਅਸੀਂ ਆਪਣਾ ਬੇਟੀਆਂ ਨੂੰ ਪੜ੍ਹਾਈਏ, ਆਪਣੇ ਬੇਟਿਆਂ ਨੂੰ ਪੜ੍ਹਾਈਏ, ਉਹਨਾਂ ਨੂੰ ਬਰੋਬਰਤਾ ਦੇਈਏ। ਜੇਕਰ ਅਸੀਂ ਪੜ੍ਹਾਵਾਂਗੇ ਤਾਂ ਹੀ ਅਸੀਂ ਅੱਗੇ ਸਮਾਜ ਨੂੰ ਸੁਧਾਰ ਲਿਆ ਸਕਾਂਗੇ। ਬੇਟੀ ਨੂੰ ਪੜ੍ਹਾਉਣਾ ਬਹੁਤ ਹੀ ਇੰਪੋਰਟੈਂਟ ਹੈ। ਬੇਟੀ ਦਾ ਜੋ ਰੋਲ ਹੈ ਨਾ, ਬੇਟੀ ਇੱਕ ਭੈਣ ਹੈ, ਉਹ ਬੇਟੀ ਮਾਂ ਬਣਦੀ ਹੈ, ਬਹੂ ਬਣਦੀ ਹੈ, ਉਹ ਬੇਟੀ ਦਾਦੀ ਦਾ ਰੂਪ ਲੈਂਦੀ ਹੈ, ਨਾਨੀ ਬਣਦੀ ਹੈ। ਅਸੀਂ ਵੀ ਆਪਣੀਆਂ ਦਾਦੀਆਂ ਨਾਨੀਆਂ ਕੋਲੋਂ ਕਹਾਣੀਆਂ ਸੁਣੀਆਂ, ਕਿਉਂਕਿ ਜਿਹੜੀ ਮਾਤਾ ਹੁੰਦੀ ਹੈ ਨਾ ਉਹਦੇ ਉਹ ਵੀ ਬੱਚਿਆਂ ਨੂੰ ਪਾਲਦੀ ਹੈ, ਉਹ ਵੀ ਬੋਲਣਾ ਸਿਖਾਉਂਦੀ ਹੈ। ਜਿੰਨਾ ਟਾਈਮ ਇੱਕ ਮਾਤਾ ਬੱਚੇ ਨੂੰ ਦੇ ਸਕਦੀ ਹੈ ਉਹਨਾਂ ਟਾਈਮ ਪਿਤਾ ਦੇ ਕੋਲ ਨਹੀਂ ਹੁੰਦਾ। ਇਸ ਲਈ ਲੜਕੀ ਦਾ ਐਜੂਕੇਸ਼ਨ ਲੈਣਾ ਬਹੁਤ ਹੀ ਜ਼ਰੂਰੀ ਹੈ, ਸਾਡੇ ਰਹਿਬਰਾਂ ਦੀ ਜਾਣਕਾਰੀ ਉਹਨਾਂ ਨੂੰ ਹੋਣਾ ਬਹੁਤ ਹੀ ਜ਼ਰੂਰੀ ਹੈ। ਜੇਕਰ ਅਸੀਂ ਆਪਣੇ ਬੱਚਿਆਂ ਨੂੰ ਕਿਸੇ ਡਰੱਗਸ ਤੋਂ ਦੂਰ ਰੱਖਣਾ ਹੈ ਤਾਂ ਉਹਨਾਂ ਦੇ ਨਾਲ ਸਾਨੂੰ ਟਾਈਮ ਸਪੈਂਡ ਕਰਨਾ ਬਹੁਤ ਹੀ ਜ਼ਰੂਰੀ ਹੈ। ਜਦੋਂ ਅਸੀਂ ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ ਨਾ ਉਦੋਂ ਸਾਡੇ ਪ੍ਰੋਬਲਮਸ ਆਉਂਦੀਆਂ ਹਨ, ਸਾਡੇ ਬੱਚੇ ਉਸ ਵਕਤ ਗਲਤ ਰਸਤੇ ਤੇ ਜਾਂਦੇ ਹਨ। ਜੇਕਰ ਅਸੀਂ ਆਪਣੇ ਸਮਾਜ ਨੂੰ ਚੰਗਾ ਬਣਾਉਣਾ ਹੈ, ਅਸੀਂ ਕਹਿੰਦੇ ਕਿ ਹਾਂ ਉੱਧਰ ਇੱਦਾਂ ਮਾੜਾ, ਆਹ ਗਲਤ ਹੋ ਰਿਹਾ ਜਾਂ ਆਹ ਗਲਤ ਹੋ ਰਿਹਾ, ਸਮਾਜ ਨੂੰ ਚੰਗਾ ਬਣਾਉਣ ਲਈ ਸਾਨੂੰ ਆਪਣੇ ਘਰ ਤੋਂ ਹੀ ਸ਼ੁਰੂਆਤ ਕਰਨੀ ਪੈਣੀ ਹੈ। ਜਦੋਂ ਅਸੀਂ ਚੰਗੇ ਹੋਵਾਂਗੇ, ਸਾਡੇ ਬੱਚੇ ਚੰਗੇ ਹੋਣਗੇ, ਸਮਾਜ ਆਪਣੇ ਆਪ ਚੰਗਾ ਹੋ ਜਾਵੇਗਾ। ਮੈਂ ਆਪਣੀਆਂ ਬੇਟੀਆਂ ਨੂੰ ਇੱਥੇ ਇਹ ਵੀ ਕਹਾਂਗੀ, ਜਿੱਥੇ ਮੈਂ ਪੇਰੈਂਟਸ ਨੂੰ ਰਿਕੁਐਸਟ ਕਰਦੀ, ਮਾਤਾ ਪਿਤਾ ਨੂੰ ਰਿਕੁਐਸਟ ਕਰਦੀ ਹਾਂ ਨਾ ਕਿ ਆਪਣੇ ਬੱਚਿਆਂ ਨੂੰ ਬਰਾਬਰਤਾ ਦਿਓ, ਮੈਂ ਉੱਥੇ ਬੇਟੀਆਂ ਨੂੰ ਇਹ ਵੀ ਕਹਾਂਗੀ ਜਦੋਂ ਸਾਡੇ ਮਾਪੇ ਸਾਨੂੰ ਨਾ ਇਹ ਗੌਰ ਦਿੰਦੇ ਆ, ਬਰਾਬਰਤਾ ਦਿੰਦੇ ਆ, ਉਸ ਬਰਾਬਰਤਾ ਨੂੰ ਸਾਨੂੰ ਮਹਿਸੂਸ ਨਹੀਂ ਕਰਨਾ ਚਾਹੀਦਾ।
कोई भी ऐसी गलती मत करो ना करोगे साडे बच्चे जिन्हां दूजियां बेटियां नूं इह तुहाडी गलती दी सजा भुगतनी पवे जो एक बेटी गलती करदी आ ना बाकी मां बे डरदे कि साडी बेटी किसे गलती ना कर दे सो एक बेटी दी गलती साडियां दूजियां बेटियां नूं भुगतनियां पैंदियां इस लई मैं बेटियां नूं रिक्वेस्ट करूंगी जो तुहाडे मां बे तुहानूं इह तुहानूं फल दिंदे आ ना तरक्कियां दिंदे आ जोड़े ਆਗੇ ਬੋਲ ਸਕਦੇ ਆ ਜੋ ਵੀ ਬੋਲੇ ਵਿਚਾਰਧਾਰਾ ਦੇ ਨਾਲ ਮਾਤਾ ਜੀ ਹੋਣਾ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਬਾਕੀ ਸਾਰੇ ਫਰੈਂਡਸ ਵੀ ਰਿਕਵੈਸਟ ਹੈ ਕਿ ਸਾਨੂੰ ਤਾਂ ਸਤਿਗੁਰ ਅਰਦਾਸ ਮਾਤਾ ਜੀ ਹੋਣਾ ਦੇ ਚਲੇ ਵਿਚਾਰਧਾਰਾ ਦੇ ਉੱਪਰ ਤੋਨਾ ਚਾਹੀਦਾ ਹੈ ਜੈ ਗੁਰਦੇਵ ਧੰਨ ਗੁਰਦੇਵ ਜੀ ਸਾਰੇ ਆਏ ਹੋਏ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੀਆਂ ਵੀ ਫੋਰਸਾਂ ਤੇ ਗਰੁੱਪਾਂ ਦੇ ਮੈਂਬਰ ਆਏ सारे मेरे भरावां दा बहुत बहुत धन्यवाद तो बहुत वधिया उपराला होया अज पिंड पंडोरी मलियां दे विच माता कलसा जी दे नाम ते ट्यूशन सेंटर खोलिया गया जिहड़ा एक बहुत सलाघा जो कदम आ ते साडे मधम मखीरा इंटरनेशनल ग्रुप वालों ये स्टैप चक्किया गया है तो मैनू लगता है कि आने वाले टाइम दे विच ये होर भी ट्यूशन सेंटर खोलणगे जिवें कि हुण चार ट्यूशन सेंटरां दा इन्हां ने यानी कि निर्णय किया कि आपां चार ट्यूशन सेंटर खोलांगे दो ट्यूशन सेंटर जिहड़े आ उह हरियाणे दे विच खोले जाणगे एक यूपी विच ते पंजाब दे विच अपना पहला ट्यूशन सेंटर खोलिया गया तो मैं उम्मीद करदा कि आने वाले टाइम दे विच साडे पिंड नूं होर भी बहुत कुछ मिलेगा जिवें कि तुहानूं परम दीदी ने दस ही दिता वा कि इन्हां दे हसबैंड जिहड़े आ उह तुहाडे यानी कि ऑनलाइन तुहाडे बच्चों नूं आईलैट्स का भी कोर्स करवाएंगे है ना जे कोई बाहर जाना चाहता वा कनेडा अमेरिका ज बहुत ज़्यादा पैसे लगते हैं तुम्हें पता ही है कि पैसा लग रहा है ना तो वो थानू ऑनलाइन ही कंप्यूटर से सारा कोर्स करवाएंगे तो जे किसी कोई सलाह मशुरा चाहिए वा बाहर जाने वेस्ते यानी कि आपां किते जाना बाहरली कंट्री तो तुसीं इन्हां नाल कंटैक्ट कर सकते हो है ना तो बहुत वधिया उपराला आ बहुत बहुत धन्यवाद ज़्यादा धन्यवाद मेरे पिंड दे जिन्ने भी आए हुए पतवंते सज्जना इन्हों का क्योंकि ये हर काम के मेरा बहुत ज़्यादा साथ देंगे तो मैं हमेशा ही थोड़ा ऋणी रहांगा जय गुरुदेव धन गुरुदेव जो बोले ही सोने रुपए जगत गुरु रविदास महाराज की जय जो बोले ही सोने रुपए सतगुरु स्वामी सर्वदास महाराज